ਸਾਡੇ ਘਰ ਦੇ ਬਿਲਕੁਲ ਸਾਹਮਣੇ ਠੇਕਾ ਵਾ ਅਤੇ ਸਾਨੂੰ ਬਹੁਤ ਔਖਾ ਲੱਗ ਰਿਹਾ ਵਾ। ਰਿਹਾਇਸ਼ੀ ਇਲਾਕੇ ਦੇ ਵਿੱਚ ਸ਼ਰਾਬ ਦਾ ਠੇਕਾ ਖੁੱਲ੍ਹਣ ਦੇ ਉੱਤੇ ਬਵਾਲ ਮੱਚ ਗਿਆ। ਦੱਸ ਦਈਏ ਕਿ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਹੁਣ ਇਸ ਠੇਕੇ ਦਾ ਸਖ਼ਤ ਵਿਰੋਧ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਮਾਮਲਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਖੇੜੀ ਨੋਤ ਸਿੰਘ ਤੋਂ ਸਾਹਮਣੇ ਆਇਆ, ਜਿੱਥੇ ਕਿ ਸ਼ਰਾਬ ਦਾ ਠੇਕਾ ਖੁੱਲ੍ਹਿਆ ਅਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਤੋਂ ਕੁਝ ਦੂਰੀ 'ਤੇ ਹੀ ਗੁਰੂ ਘਰ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ 500 ਮੀਟਰ ਦੂਰ ਕਿਹਾ ਜਾ ਰਿਹਾ ਕਿ ਗੁਰੂ ਘਰ ਤੋਂ ਸ਼ਰਾਬ ਦਾ ਠੇਕਾ ਦੂਰ ਹੋਣਾ ਚਾਹੀਦਾ ਅਤੇ ਕਿਹਾ ਜਾ ਰਿਹਾ ਕਿ ਇਹ ਬਿਲਕੁਲ ਰਸਤੇ ਦੇ ਵਿੱਚ ਹੈ ਅਤੇ ਇਸ ਦੇ ਨਾਲ ਹੀ ਕਿਹਾ ਜਾ ਰਿਹਾ ਕਿ ਜੋ ਠੇਕਾ ਹੈ ਠੀਕ ਉਸਦੇ ਆਲੇ ਦੁਆਲੇ ਲੋਕਾਂ ਦੇ ਘਰ ਨੇ। ਤਾਂ ਦੱਸ ਦਈਏ ਕਿ ਲੋਕਾਂ ਨੇ ਇੱਥੋਂ ਤੱਕ ਇਲਜ਼ਾਮ ਲਗਾਏ ਨੇ ਕਿ ਲੋਕ ਇੱਥੇ ਸ਼ਰਾਬ ਪੀ ਕੇ ਹੰਗਾਮਾ ਕਰਦੇ ਨੇ, ਜਿਸ ਦੇ ਨਾਲ ਪੂਰੇ ਇਲਾਕੇ ਦਾ ਮਾਹੌਲ ਕਾਫੀ ਜ਼ਿਆਦਾ ਖਰਾਬ ਹੋ ਰਿਹਾ ਹੈ ਅਤੇ ਉਹਨਾਂ ਨੇ ਕਿਹਾ ਕਿ ਸੰਬੰਧਿਤ ਵਿਭਾਗਾਂ ਨੂੰ ਵੀ ਇਸ ਦੀ ਸ਼ਿਕਾਇਤ ਦਿੱਤੀ ਗਈ ਹੈ ਪਰ ਹਾਲੇ ਤੱਕ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ ਹੈ। ਤਾਂ ਦੱਸ ਦਈਏ ਕਿ ਲੋਕਾਂ ਨੇ ਗੁੱਸੇ ਦੇ ਵਿੱਚ ਠੇਕੇ ਦੇ ਬਾਹਰ ਪ੍ਰਦਰਸ਼ਨ ਕੀਤਾ ਹੈ। ਹਾਲਾਂਕਿ ਇੱਕ ਸ਼ਖਸ ਠੇਕੇ ਦੇ ਬਾਹਰ ਲੇਟਿਆ ਵੀ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਸਖ਼ਤ ਪ੍ਰਦਰਸ਼ਨ ਕੀਤਾ ਗਿਆ ਅਤੇ ਪ੍ਰਸ਼ਾਸਨ ਨੂੰ ਇਹੀ ਮੰਗ ਕੀਤੀ ਗਈ ਹੈ ਕਿ ਇਸ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਠੇਕਾ, ਕਿਉਂਕਿ ਇਸ ਦਾ ਬੁਰਾ ਪ੍ਰਭਾਵ ਜੋ ਹੈ ਪਿੰਡ ਦੇ ਲੋਕਾਂ ਦੇ ਉੱਪਰ ਪੈ ਰਿਹਾ। ਸਾਡੇ ਘਰ ਦੇ ਬਿਲਕੁਲ ਸਾਹਮਣੇ ਠੇਕਾ ਵਾ ਅਤੇ ਸਾਨੂੰ ਬਹੁਤ ਔਖਾ ਲੱਗ ਰਿਹਾ ਵਾ। ਰਾਤ ਨੂੰ ਸ਼ਰਾਬੀ ਆ ਕੇ ਦਿਨ ਦੇ ਵਿੱਚ ਬੈਠ ਕੇ ਪੀਂਦੇ, ਹਾਂਜੀ, ਫਿਰ ਐਵੇਂ ਗਾਲਾਂ ਕੱਢਦੇ ਨੇ, ਗਾਲਾਂ ਗਲੋਚ ਹੁੰਦੇ, ਚਾਰ ਚਾਰ ਪੰਜ ਪੰਜ ਇਕੱਠੇ ਇਕੱਠੇ ਨਿਕਲਦੇ ਨੇ ਗੱਡੀਆਂ ਦੇ ਵਿੱਚੋਂ, ਇੱਦਾਂ ਨਾ ਔਖਾ ਲੱਗਦਾ ਵਾ। ਅਸੀਂ ਵੀ ਕੰਮ ਕਾਰ ਵਾਲੇ ਬੰਦੇ ਹਾਂ, ਸਾਨੂੰ ਫਿਰ ਬੜਾ ਔਖਾ ਲੱਗਦਾ ਜੀ ਬਾਹਰ। ਹਾਂਜੀ, ਬਾਹਰੋਂ ਲੇਡੀਜ਼ ਸਾਡੇ ਕੋਲ ਆਉਣੀਆਂ ਹੁੰਦੀਆਂ, ਸਟਿਚਿੰਗ ਕਰਦੇ ਆ, ਪਾਰਲਰ ਦਾ ਕਰਦੇ ਨੇ ਨਾ, ਵੀ ਫਿਰ ਲੇਡੀ ਬਾਹਰੋਂ ਆ ਕੇ ਫਿਰ ਉਹਨਾਂ ਨੂੰ ਔਖਾ ਲੱਗਦਾ ਅੰਦਰ ਆਉਣਾ, ਇੱਧਰ ਆਉਣਾ, ਮੂਹਰੋਂ ਆਉਣਾ ਨਾ, ਸਾਡੇ ਕੰਮ 'ਚ ਮੰਦਾ ਪੈ ਰਿਹਾ ਵਾ, ਸਾਡੇ ਮੂਹਰੋਂ ਠੇਕਾ ਚੁਕਾਇਆ ਜਾਵੇ। ਅਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ? ਬਸ ਜੀ, ਉਹਨਾਂ ਨੂੰ ਵੀ ਹੱਥ ਬੰਨ ਕੇ ਬੇਨਤੀ ਹੈ ਵੀ ਇੱਥੇ ਠੇਕਾ ਚੱਕੇ। ਹਾਂਜੀ ਹਾਂ। ਅਤੇ ਆਪਣੇ ਗੁਰਦੁਆਰਾ ਸਾਹਿਬ ਕਿੰਨੇ ਨੇੜੇ ਜੀ? ਬਿਲਕੁਲ ਨੇੜੇ ਆ ਸਾਡੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਸੰਗਤ ਲੰਘਦੀ ਹੈ। ਹਾਂਜੀ, ਉਹਨਾਂ ਨੂੰ ਵੀ ਔਖਾ ਲੱਗਦਾ, ਸਾਨੂੰ ਵੀ। ਅਸੀਂ ਜਿਹੜਾ ਮਾੜਾ ਮੋਟਾ ਬਾਹਰ ਨਿਕਲਦੇ ਸੀ ਸਾਡਾ ਉਹ ਵੀ ਨਿਕਲਣਾ ਬੰਦ ਹੋਇਆ ਪਿਆ ਹੈ, ਬਹੁਤ ਔਖਾ ਲੱਗਦਾ ਵਾ ਸਾਨੂੰ, ਜਦੋਂ ਗਾਲਾਂ ਗਲੋਚ ਕਰਦੇ ਨੇ ਤਾਂ ਬਹੁਤ ਔਖਾ ਲੱਗਦਾ ਵਾ ਸਾਨੂੰ। ਹਾਂਜੀ, ਇਹ ਸਾਡੀ ਮਾਰਕੀਟ ਦੇ ਵਿੱਚ ਠੇਕਾ ਹੈ ਜੀ, ਬਹੁਤ ਦੇਰ ਤੋਂ, ਸਾਲ ਤੋਂ ਚੱਲ ਰਿਹਾ ਜੀ ਇਹ। ਇਹਨੂੰ ਅਸੀਂ ਸ਼ਿਫਟ ਕਰਨ ਵਾਸਤੇ ਪਹਿਲਾਂ ਹੀ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਕਈ ਵਾਰੀ, ਪ੍ਰਸ਼ਾਸਨ ਨੇ ਸਾਡੀ ਕੋਈ ਨਹੀਂ ਸੁਣਵਾਈ ਕੀਤੀ ਹੈਗੀ। ਉੱਤੋਂ ਆਪ ਉੱਚ ਅਧਿਕਾਰੀਆਂ ਨੂੰ ਕਈ ਮੇਲਾਂ ਪਾ ਚੁੱਕੇ ਹਾਂ ਅਤੇ ਹੁਣ ਵੀ ਪਾਈਆਂ ਨੇ ਜੀ। ਉਹਨਾਂ ਨੂੰ ਇਹ ਪੂਰਜੋ ਮੰਗ ਕਰਦੇ ਹਾਂ ਜੀ ਵੀ ਇਹ ਠੇਕਾ ਇੱਥੋਂ ਆਬਾਦੀ ਤੋਂ ਬਾਹਰ ਚੱਕਿਆ ਜਾਵੇ। ਸਾਡੀ ਮਾਰਕੀਟ ਵਿੱਚ ਬਹੁਤ ਸਾਨੂੰ ਪਰੇਸ਼ਾਨੀ ਆਉਂਦੀ ਹੈ ਜੀ, ਸ਼ਰਾਬੀ ਬਹੁਤ ਸੰਗ ਤੰਗ ਕਰਦੇ ਨੇ ਜੀ, ਨਾਲ ਗੁਰਦੁਆਰਾ ਸਾਹਿਬ ਆ ਜੀ, ਆਉਣ ਬੱਚੇ ਵੀ ਆਉਂਦੇ ਜਾਂਦੇ ਰਹਿੰਦੇ ਨੇ ਜੀ, ਇੱਥੇ ਬਹੁਤ ਦਿੱਕਤ ਆਉਂਦੀ ਹੈ, ਬੜੀ ਪਰੇਸ਼ਾਨੀ ਆਉਂਦੀ ਹੈ ਜੀ ਬੱਚਿਆਂ ਨੂੰ, ਔਰ ਟ੍ਰੈਫਿਕ ਬੜੀ ਟ੍ਰੈਫਿਕ ਦਾ ਬਹੁਤ ਵਿਘਨ ਪੈਂਦਾ ਇੱਥੇ ਜੀ। ਇਸ ਕਰਕੇ ਸਾਨੂੰ ਇਹ ਪ੍ਰਸ਼ਾਸਨ ਤੋਂ ਮੰਗ ਹੈ ਜੀ ਪੂਰਜੋ ਵੀ ਇਹ ਠੇਕਾ ਇੱਥੋਂ ਸ਼ਿਫਟ ਕੀਤਾ ਜਾਵੇ ਜੀ। ਬਹੁਤ ਸਾਨੂੰ ਬਹੁਤ ਤਕਲੀਫ ਆ, ਸਾਲ ਭਰ ਅਸੀਂ ਹੈਰਾਨ ਹੁੰਦੇ ਰਹੇ ਹਾਂ, ਸਾਲ ਭਰ ਤੋਂ ਮਹਿਕਮਿਆਂ ਦੀਆਂ ਅਰਜ਼ੀਆਂ ਦੇ ਕੇ ਥੱਕ ਗਏ ਅਸੀਂ, ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਗਈ ਜੀ। ਸਰ ਹੁਣ ਕੋਈ ਪ੍ਰਸ਼ਾਸਨ ਨੂੰ ਪਹੁੰਚ ਕੀਤੀ ਗਈ ਜੀ? ਹੁਣ ਕੀਤੀਆਂ ਗਈਆਂ, ਹੁਣ ਉਹਨਾਂ ਨੂੰ ਚਿੱਠੀਆਂ ਪਾਈਆਂ ਗਈਆਂ ਨੇ ਜੀ, ਇੱਥੋਂ ਹੁਣ ਕਾਰਵਾਈ ਸ਼ੁਰੂ ਹੋਈ ਆ ਜੀ। ਹੁਣ ਇਸ ਕਰਕੇ ਕਾਰਵਾਈ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਇਹ ਮੰਗ ਨੂੰ ਮਨਜ਼ੂਰ ਕੀਤਾ ਜਾਵੇ ਜੀ। ਗੁਰਦੁਆਰਾ ਸਾਹਿਬ ਜਾਂ ਗੁਰਦੁਆਰਾ ਸਾਹਿਬ ਦੀ ਥੋੜ੍ਹੀ ਦੂਰ 'ਤੇ ਗੁਰਦੁਆਰਾ ਸਾਹਿਬ ਆ ਜੀ, ਅਤੇ ਬੱਚੇ ਸਕੂਲਾਂ 'ਚ ਜਾਂਦੇ ਨੇ, ਇੰਸਟੀਟਿਊਟ ਹੈ ਜੀ ਬੱਚਿਆਂ ਦੇ, ਇੱਥੇ ਆਈਲੈਟਸ ਸੈਂਟਰ ਨੇ ਜੀ, ਸਾਰਿਆਂ ਦੇ ਵਿੱਚ ਬਹੁਤ ਵਿਘਨ ਪੈਂਦਾ ਹੈ ਜੀ। ਇਸ ਕਰਕੇ ਪ੍ਰਸ਼ਾਸਨ ਨੂੰ ਸਾਡੀ ਪੂਰਜੋਰ ਮੰਗ ਹੈ ਜੀ, ਇਸ ਨੂੰ ਸ਼ਿਫਟ ਕੀਤਾ ਜਾਵੇ ਜੀ। ਸਾਡੀ ਮਾਰਕੀਟ ਦੇ ਵਿੱਚ ਬਹੁਤ ਔਖੇ ਹਾਂ ਅਸੀਂ, ਮਾਰਕੀਟ 'ਚ ਕੋਈ ਗਾਹਕ ਨਹੀਂ ਆਉਂਦਾ ਹੈਗਾ ਜੀ, ਬਹੁਤ ਔਖੇ ਹੈ ਜੀ ਅਸੀਂ ਇਸ ਗੱਲੋਂ। MLA ਤੱਕ ਪਹੁੰਚ ਕੀਤੀ ਗਈ? MLA ਤੱਕ ਵੀ ਪਹੁੰਚ ਕੀਤੀ ਹੈ ਜੀ ਸਰ ਜੀ, ਉਹਨਾਂ ਨੂੰ ਵਿੱਚ ਚਿੱਠੀ ਪਾਈ ਹੈ ਜੀ, ਉਹਨਾਂ ਨੂੰ ਵੀ, ਉਹਨਾਂ ਨੂੰ ਵੀ ਸ਼ਾਇਦ ਲੱਗਦਾ ਵੀ ਉਹ ਕਾਰਵਾਈ ਕੋਈ ਨਾ ਕੋਈ ਲੱਗਣਗੇ ਕਰਨਗੇ, ਆਸਾਰ ਬਣਦੇ ਨੇ ਜੀ ਕਰਨਗੇ।
ਉਹਨਾਂ ਕੋਲ ਕੋਈ ਤੁਸੀਂ ਕੋਈ ਉਹਨਾਂ ਕੋਲ ਜਾ ਕੇ ਆਪਣਾ ਕਰੇ ਜੀ ਉਹਨਾਂ ਕੋਲ? ਨਹੀਂ, ਉਹਨਾਂ ਨੂੰ ਚਿੱਠੀਆਂ ਰਜਿਸਟਰੇਸ਼ਨ ਕੀਤੀਆਂ ਜੀ, ਰਜਿਸਟਰੇਸ਼ਨ ਕਰਕੇ ਉਹਨਾਂ ਨੂੰ ਪਹੁੰਚਦੀਆਂ ਕੀਤੀਆਂ ਉਹਨਾਂ ਕੋਲ ਜੀ, ਸ਼ਾਇਦ ਲੱਗਦਾ ਉਹਨਾਂ ਕੋਲ ਪਹੁੰਚੀਆਂ ਨੇ, ਇਸ ਵਾਸਤੇ ਹੁਣ ਸ਼ਾਇਦ ਕੋਈ ਕਾਰਵਾਈ ਲੱਗਦਾ ਸ਼ਾਇਦ ਹੋ ਜਾਵੇ ਜੀ। ਅਸੀਂ 31 ਮਾਰਚ ਤੋਂ ਪਹਿਲਾਂ ਇਹਨੂੰ ਠੇਕੇ ਨੂੰ ਚੁਕਾਉਣਾ ਚਾਹੁੰਦੇ ਹਾਂ ਜੀ। ਪਿਛਲੇ ਵਾਰ ਵੀ ਸਾਨੂੰ ਭਰੋਸਾ ਅਧਿਕਾਰੀਆਂ ਨੇ ਦੇਤਾ ਸੀਗਾ, ਕਹਿੰਦੇ ਪਿਛਲੇ ਅਗਲੇ ਵਾਰ ਇਹ ਠੇਕਾ ਇੱਥੇ ਨਹੀਂ ਰਹੂਗਾ, ਵੀ ਇਸ ਲਈ ਐਤਕੀ ਵਾਰ ਰਹਿਣ ਦਿਓ, ਇਸ ਕਰਕੇ ਅਸੀਂ ਪਿੱਛੇ ਹਟ ਗਏ ਸੀਗੇ ਵੀ ਐਤਕੀ ਹੁਣ ਸਾਡੀ ਪੂਰਜੋਰ ਮੰਗ ਆ ਵੀ ਐਤਕੀ ਠੇਕਾ ਇੱਥੋਂ ਸ਼ਿਫਟ ਕੀਤਾ ਜਾਵੇ। ਅਸੀਂ ਕਹਿ ਰਹੇ ਹਾਂ ਪ੍ਰਸ਼ਾਸਨ ਨੂੰ, ਇਹ ਹੁਣ ਅਸੀਂ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ ਵੀ ਸਾਡੀ ਇਸ ਮੰਗ ਦੇ ਉੱਤੇ ਸੁਣਵਾਈ ਕੀਤੀ ਜਾਵੇ, ਜੇ ਨਾ ਕੀਤੀ ਗਈ ਤਾਂ ਅਸੀਂ ਬਹੁਤ ਜ਼ੋਰਦਾਰ ਇੱਥੇ ਪ੍ਰਦਰਸ਼ਨ ਕਰਾਂਗੇ ਜੀ, ਧਰਨਾ ਲਾਵਾਂਗੇ ਜੀ, ਰੋਡ ਜਾਮ ਕਰਾਂਗੇ ਜੀ। ਅਤੇ ਉੱਚਾ ਪਿੰਡ ਖੇੜੀ ਨੌਰ ਸਿੰਘ ਰੋਡ ਆ, ਚੰਡੀਗੜ੍ਹ ਰੋਡ ਆ ਜੀ ਇਹ, ਇੱਥੇ ਟ੍ਰੈਫਿਕ 'ਚ ਬਹੁਤ ਵਿਘਨ ਪੈਂਦਾ, ਫਿਰ ਇਹ ਟ੍ਰੈਫਿਕ ਆਪੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੀ। ਮਾਛੀ ਏਰੀਆ ਹੈਗਾ ਜੀ, ਸ਼ਰਾਬੀ ਸ਼ਰਾਬ ਪੀ ਕੇ ਇੱਥੇ ਕਾਫੀ ਲੜਦੇ ਕਰਦੇ ਨੇ ਦਾਰੂ ਪੀ ਕੇ, ਤੇ ਸਾਡੇ ਗਾਹਕਾਂ ਨੂੰ ਤੇ 2-3 ਮਿੰਟ ਬਾਅਦ ਲੇਡੀ ਗਾਹਕ ਨਹੀਂ ਆਉਂਦਾ, ਨਾਲੇ ਗੁਰਦੁਆਰਾ ਸਾਹਿਬ ਪੈਂਦਾ ਜੀ, ਕਾਫੀ ਪਰੇਸ਼ਾਨੀ ਆਉਂਦੀ ਹੈ। ਸ਼ਰਾਬੀ ਲੋਕੀ ਗੱਡੀ ਦੇ ਵਿੱਚ ਪੀਂਦੇ, ਸ਼ਰਾਬ ਪੀਂਦੇ ਨੇ, ਲੋਕਾਂ ਨੇ ਜਿਹੜੇ ਘਰ ਪੈਂਦੇ ਨੇ ਜੀ। ਗੁਰਦੁਆਰਾ ਸਾਹਿਬ ਕਿੰਨੀ ਦੂਰ ਹੈ? ਇੱਥੇ ਸਾਡੇ 1.5 ਕਿਲੋਮੀਟਰ ਤੇ ਹੈਗਾ, 1.5 ਘੰਟੇ ਤੇ ਹੈਗਾ। ਪ੍ਰਸ਼ਾਸਨ ਨੂੰ ਕੋਈ ਦਿੱਤਾ ਗਿਆ? ਦੇਖੋ ਜੇ ਨਾ ਕੀਤਾ ਫਿਰ ਅਸੀਂ ਪ੍ਰਦਰਸ਼ਨ ਕਰਾਂਗੇ, ਨਾਅਰੇਬਾਜ਼ੀ ਕਰਾਂਗੇ। ਕਈ ਸ਼ਰਾਬੀ ਇੱਥੇ ਮੇਰੇ ਕੋਲ ਪੈਸੇ ਮੰਗਦੇ ਨੇ, ਤੇ ਧੱਕੇ ਨਾਲ ਅੰਦਰ ਆ ਵੜਦੇ ਨੇ ਜੀ। ਅੱਜ ਵੀ ਸਵੇਰ ਸ਼ਰਾਬੀ ਲੜਦੇ ਸੀ ਅੰਦਰ ਪਏ, ਬਾਹਰ ਪਏ ਸੜਕ ਤੇ, ਤੇ ਟ੍ਰੈਫਿਕ ਕਾਫੀ ਜਾਮ ਹੁੰਦੀ ਜੀ। ਤੇ ਆਪਣੇ ਕਿੰਨੀ ਕੁ ਰਹਿਸ਼ ਹੈ ਜੀ? ਰਹਿਸ਼ ਸਰ ਤਕਰੀਬਨ 150 ਤੋਂ ਬਹੁਤ ਦੁਕਾਨਾਂ ਹੈਗੀਆਂ, ਰਹਿਸ਼ ਏਰੀਆ ਹੈਗਾ, ਸਾਰੇ ਏਰੀਏ ਵਿੱਚ ਪੈਂਦਾ। ਨਾ ਜੀ ਨਾ, ਇਹ ਬਾਹਰ ਚਾਹੀਦਾ, ਪਿੰਡ ਤੋਂ ਬਾਹਰ ਚਾਹੀਦਾ। ਪ੍ਰਸ਼ਾਸਨ ਨੂੰ ਕੀ ਅਪੀਲ ਕਰੂੰਗੇ? ਸਰ ਇਹ ਪ੍ਰੋਸੈਸ ਨੂੰ ਇਹ ਕਹਿੰਦੇ ਵੀ ਇਹਨੂੰ ਇਸ ਵਾਰੀ ਚੱਕ ਕੇ ਤੇ ਬਾਹਰ ਖੁੱਲਿਆ ਜਾਵੇ।